सत श्री अकाल जी सारिਆਂ ਨੂੰ स्वागत है ਤੁਹਾਡਾ ਸਾਡੇ चैनल ਤੇ। ਨਿਹਾਲ ਸਿੰਘ वाले अपना ਆਲਮੋਸਟ ਚਨਾਈ ਦਾ ਕੰਮ ਖਤਮ ਹੋ ਗਿਆ, ਸ਼ਟਰਿੰਗ ਸਟਾਰਟ ਹੋ ਗਈ है। ਛੱਜੇ ਛੁੱਜੇ ਆਪਾਂ ਪਹਿਲਾਂ ਪਾਏ ਇਹਦੇ 'ਚ। ਇਹ ਮਾਡਰਨ ਲੁੱਕ ਦੇ ਵਿੱਚ ਇਹ ਕੋਠੀ ਆਪਾਂ ਤਿਆਰ ਕਰ ਰਹੇ ਹਾਂ। ਇਹ ਕੋਠੀ ਦੀ ਬੈਕ ਸਾਈਡ ਹੈ, ਫਰੰਟ ਪਰਲੀ ਸਾਈਡ ਤੇ ਹੈ, ਉਹ ਤੁਹਾਨੂੰ ਦੂਸਰੀ ਵੀਡੀਓ 'ਚ ਦਿਖਾਣੇ ਆ। ਸ਼ਟਰਿੰਗ ਸਟਾਰਟ ਹੋ ਚੁੱਕੀ ਇਹਦੀ। ਬਾਕੀ ਤੁਸੀਂ ਚੈਨਲ ਨਾਲ ਜੁੜੇ ਰਹੋ, ਫੋਲੋ ਸ਼ੇਅਰ ਕਰਦੇ ਰਹੋ। ਧੰਨਵਾਦ ਜੀ।